ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਸ ਪੰਜਾਬੀ ਦੇਖ ਰਹੇ ਜਿੰਨੇ ਵੀ ਪੰਜਾਬੀ ਇਸ ਪੂਰੀ ਦੁਨੀਆ ਦੇ ਵਿੱਚ, ਸਭ ਦਾ ਬਹੁਤ ਬਹੁਤ ਸਵਾਗਤ ਹੈ ਅੱਜ ਦੇ ਖਾਸ ਸ਼ੋਅ ਦੇ ਵਿੱਚ। ਸ਼ੋਅ ਬਾਰੇ ਤੁਹਾਨੂੰ ਪਤਾ ਹੈ ਕਿ ਇੰਡੀਆਨਾ ਦੇ ਵਿੱਚ ਸਾਡਾ ਟੂਰ ਚੱਲ ਰਿਹਾ ਔਰ ਅਲੱਗ ਅਲੱਗ ਸ਼ਹਿਰਾਂ ਤੋਂ ਪ੍ਰੋਗਰਾਮ ਤੁਹਾਡੇ ਰੂਬਰੂ ਕਰੀਦਾ। ਲਾਫੀਅਤ ਸ਼ਹਿਰ ਹੈ ਇੰਡੀਆਨਾ ਦਾ, ਬਹੁਤ ਹੀ ਖੂਬਸੂਰਤ ਸ਼ਹਿਰ ਹੈਗਾ, ਜਿੱਥੋਂ ਪਹਿਲੇ ਅਮੈਰੀਕਨ ਜਿਹੜੇ ਸੀ ਨੀਲ ਆਰਮਸਟਰੋਂਗ ਜਿਹੜੇ ਉਹਨਾਂ ਨੇ ਚੰਦ 'ਤੇ ਪੈਰ ਰੱਖਿਆ ਸੀਗਾ, ਇਸ ਧਰਤੀ ਨੂੰ ਇਹ ਮਾਣ ਹਾਸਲ ਹੈ, ਉਹ ਇੱਥੋਂ ਦੇ ਰਹਿਣ ਵਾਲੇ ਸੀਗੇ। ਪ੍ਰੋਗਰਾਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਬੜੀ ਮਾਣ ਵਾਲੀ ਗੱਲ ਹੋਈ ਸਾਡੇ ਇੱਥੇ ਜਸ ਪੰਜਾਬੀ ਵਾਸਤੇ, ਖਾਸ ਤੌਰ 'ਤੇ ਸਾਡੀ ਸਾਰੀ ਟੀਮ ਵਾਸਤੇ। ਅਤੇ ਇੱਥੇ ਪ੍ਰਿਤਪਾਲ ਸਿੰਘ ਗੋਤਰਾ, ਸਰਦਾਰ ਦੀਵਾਨ ਸਿੰਘ ਗੋਤਰਾ, ਉਹਨਾਂ ਦੀ ਸਾਰੀ ਫੈਮਿਲੀ ਹੈ, ਉਹਨਾਂ ਦੀ ਬਦੌਲਤ ਇੱਕ ਬੜਾ ਮਾਣ ਪ੍ਰਾਪਤ ਹੋਇਆ ਸਾਨੂੰ ਹੁਣੇ ਕੁਝ ਮਿੰਟ ਪਹਿਲਾਂ ਦੀ ਗੱਲ ਹੈ। ਇਸੇ ਜਗ੍ਹਾ 'ਤੇ ਸਟੇਟ ਆਫ ਇੰਡੀਆਨਾ ਦੇ ਰੀਪ੍ਰਜੈਂਟੇਟਿਵ ਸ਼ੀਲਾ ਕੇ ਕਲਿੱਕਰ, ਜਿਹੜੇ ਕਿ 35 ਸਾਲ ਤੋਂ ਉਹ ਇਸ ਅਹੁਦੇ 'ਤੇ ਤਾਇਨਾਤ ਨੇ, ਉਹ ਆਏ ਸੀ। ਉਹਨਾਂ ਨੇ ਇੰਡੀਆਨਾ ਦੀ ਸਟੇਟ ਵੱਲੋਂ ਸਾਡਾ ਸਨਮਾਨ ਕੀਤਾ, ਸੋ ਸਭ ਤੋਂ ਪਹਿਲਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਦੇਖਦੇ ਹਾਂ ਉਹ ਛੋਟਾ ਜਿਹਾ ਕਲਿੱਪ ਜੋ ਹੁਣੇ ਕੁਝ ਮਿੰਟ ਪਹਿਲਾਂ ਹੀ ਇੱਥੇ ਹੋਇਆ। ਖਾਸ ਸ਼ੋਅ ਦੇ ਵਿੱਚ ਸਾਡੇ ਨਾਲ ਇੱਕ ਬਹੁਤ ਹੀ ਵਧੀਆ ਮਹਿਮਾਨ ਜੁੜੇ ਨੇ, ਸਾਡੇ ਵਾਸਤੇ ਯਾਨੀ ਕਿ ਜਸ ਪੰਜਾਬੀ ਵਾਸਤੇ ਬੜੇ ਮਾਣ ਵਾਲੀ ਗੱਲ ਹੈ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਪ੍ਰਿਤਪਾਲ ਸਿੰਘ ਭਾਅ ਜੀ ਦੀ ਕਰਕੇ ਕਿ ਜਿਹੜੇ ਮਹਿਮਾਨ ਸਾਡੇ ਨਾਲ ਖੜ੍ਹੇ ਨੇ। ਸ਼ੀਲਾ ਜੇ ਕਲਿੱਕਰ ਇਹਨਾਂ ਦਾ ਨਾਮ ਹੈ ਅਤੇ ਇਹ ਸਟੇਟ ਆਫ ਇੰਡੀਆਨਾ ਦੇ ਰੀਪ੍ਰਜੈਂਟੇਟਿਵ ਨੇ, ਬਾਕੀ ਇਹਨਾਂ ਬਾਰੇ ਪ੍ਰਿਤਪਾਲ ਜੀ ਦੱਸਣਗੇ। ਜੀ ਤੁਸੀਂ ਇਹਨਾਂ ਦਾ ਵੈਲਕਮ ਕਰੋ ਅਤੇ ਨਾਲੇ ਇਹਨਾਂ ਨੂੰ ਇਹਨਾਂ ਬਾਰੇ ਦੱਸੋ। ਵੈਲਕਮ ਭਾਅ ਜੀ, ਜੱਗੀ ਭਾਅ ਜੀ ਤੁਹਾਡਾ ਜੀ ਇੱਥੇ ਇੰਡੀਆਨਾ 'ਚ ਆਉਣ ਦਾ। ਸ਼ੀਲਾ ਇਜ਼ ਅ ਸਟੇਟ ਰੈਪਰਜੈਂਟੇਟਿਵ ਇੰਡੀਆਨਾ ਫੋਰ ਲਾਸਟ 35 ਈਅਰਸ, ਸੋ ਸ਼ੀ ਵਾਂਟਸ ਟੂ ਆਨਰ ਯੂ ਅ ਫਲੈਗ ਸਟੇਟ ਆਫ ਇੰਡੀਆਨਾ। ਆਈ ਐਮ ਡਿਲਾਈਟਡ ਮਿਸਟਰ ਜੈਗਾਈ। Thank you. It's Jaggy too. That's correct, isn't it? Yes, you want to yes. be sure we correct. Have your name right. We are just delighted that you're visiting us, and congratulations on your station. That's wonderful. And we're just delighted to have you in the state of Indiana. So we have an Indiana state flag that is signed by the governor and myself, along with the Indiana state seal, like I have, and an Indiana state pin that tells us that it's the 19th state, and we celebrated our bicentennial last year. We're 200 years old, 201 this year. Thank you. And we're just delighted that you're visiting us here in Lafayette, West Lafayette, and we wish you great success. Thank you very much. Great success, and we're happy you're open here. Open this. Sheila will open. Okay, sure. We'll be happy to. You bet. ਜ਼ੋਰਦਾਰ ਤਾੜੀਆਂ ਮਾਰੋ ਜੀ ਇਹਨਾਂ ਦੇ ਧੰਨਵਾਦ ਵਾਸਤੇ। ਸਾਡੇ ਮਹਿਮਾਨ ਜਿਹੜੇ ਇੱਥੇ ਜੁੜੇ ਨੇ, ਇੰਡੀਆਨਾ ਸਟੇਟ ਦਾ ਝੰਡਾ ਜਿਹੜਾ। The torch is for knowledge in the state of Indiana. We're proud of many of our people and our schools here, Purdue University, that you're going to see. And then, of course, we have the 19 stars for the 19th state. In the United States, and we're just delighted that you're visiting with us. Thank you very much for coming. Thank you very much, Vindesh. You bet. You honor us. Thank you very much. Can you say a few words for Pritpal Singh? Well, we just think about this gentleman. Yeah. We thank the world, Mr. Gothra and his whole family. He has been very supportive of us, and we appreciate what he does in the community. He has taken areas that are not very nice, and have maybe had a store or two there and then shut down, and Singh, as we call him, renovates those and makes them beautiful in Lafayette, West Lafayette. We're very proud of that. I go to those stores, and they're delightful to go to, and they have wonderful people working there. So we appreciate what Singh, Mr. Gothra, has done for our community. And we want him to continue and hope that his family will stay here in this community too, because we not only love Singh and his family, but we love all his children too. Thank you very much. Thank you very much. ਔਰ ਇਹਨਾਂ ਨੇ ਗੋਤਰਾ ਸਾਹਿਬ ਬਾਰੇ ਦੱਸਿਆ, ਨਾਲ ਦੀ ਨਾਲ ਇਹਨਾਂ ਦਾ ਅਸੀਂ ਇੱਕ ਵਾਰੀ ਫਿਰ ਧੰਨਵਾਦ ਕਰਦੇ ਹਾਂ। ਸਾਡੇ ਘਰਾਂ ਵਿੱਚ ਬੈਠੇ ਦਰਸ਼ਕਾਂ ਵਾਸਤੇ ਦੱਸ ਦੇਵਾਂ ਕਿ 35 ਸਾਲ ਤੋਂ ਲਗਾਤਾਰ ਇਹ ਸਟੇਟ ਆਫ ਇੰਡੀਆਨਾ ਦੇ ਰੀਪ੍ਰਜੈਂਟੇਟਿਵ ਨੇ ਲਗਾਤਾਰ 35 ਸਾਲ। 35 ਸਾਲ ਤੋਂ ਕਿੰਨੇ ਟਾਈਮ ਦੀ ਹੁੰਦੀ ਇੱਕ ਟਰਮ? Her term is 2 years. 2 years. Yeah. Lagbhag 17 terms. 17 terms. ਸੋ ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜਸ ਪੰਜਾਬੀ ਵੱਲੋਂ, ਅਤੇ ਨਾਲ ਦੀ ਨਾਲ ਸਟੇਟ ਆਫ ਇੰਡੀਆਨਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਥੈਂਕ ਯੂ ਸੋ ਮੱਚ, ਯੂ ਆਨਰ ਅਸ
This is a pleasure for us. Very and I do want to say that Singh has been very supportive of us, and I want to... ਵਾਹ ਜੀ ਵਾਹ ਵਾਹ ਜੀ ਵਾਹ ਵੈਸੇ ਤਾਂ ਗੱਲ ਕਰੀਏ ਸਨਮਾਨ ਦੀ ਜੇ ਜਸ ਪੰਜਾਬੀ ਦੀ ਅਸੀਂ ਜਿੱਥੇ ਵੀ ਜਾਈਦਾ ਜਿਸ ਵੀ ਦੁਨੀਆ ਦੇ ਕੋਨੇ 'ਚ ਗਏ ਹਾਂ ਕਿਸੇ ਵੀ ਸ਼ਹਿਰ ਦੇ ਵਿੱਚ ਕਿਸੇ ਵੀ ਮੁਲਕ ਦੇ ਵਿੱਚ ਗਏ ਹਾਂ ਅਤੇ ਬੜਾ ਪਿਆਰ ਮਿਲਿਆ ਬਹੁਤ ਸਨਮਾਨ ਮਿਲਿਆ ਸਾਡੇ ਵਾਸਤੇ ਉਹ ਵੀ ਸਨਮਾਨ ਜਿਹੜਾ ਸਭ ਤੋਂ ਵੱਡਾ ਹੁੰਦਾ ਪਰ ਅਗਰ ਸਟੇਟ ਆਫ ਇੰਡੀਆਨਾ ਦੀ ਗੱਲ ਕਰੀਏ ਇਹ ਮਾਣ ਸਨਮਾਨ ਮਿਲਣਾ ਇਹ ਇੱਕ ਬਹੁਤ ਹੀ ਵੱਡੀ ਗੱਲ ਮੈਂ ਸਮਝਦਾ ਸਾਡੇ ਵਾਸਤੇ ਔਰ ਇਹ ਸਨਮਾਨ ਜਿਹੜਾ ਸਾਡਾ ਜਸ ਪੰਜਾਬੀ ਦਾ ਹੈਗਾ ਇਹ ਸਾਨੂੰ ਹੋਰ ਵਧੀਆ ਕੰਮਕਾਰ ਕਰਨ ਵਾਸਤੇ ਪ੍ਰੇਰਿਤ ਕਰੇਗਾ ਅਤੇ ਹੁਣ ਆਪਾਂ ਆਈਏ ਅੱਜ ਦੇ ਪ੍ਰੋਗਰਾਮ ਦੀ ਰੂਪਰੇਖਾ ਸ਼ੁਰੂ ਕਰੀਏ ਜਿਵੇਂ ਤੁਸੀਂ ਦੇਖ ਹੀ ਲਿਆ ਸਰਦਾਰ ਪ੍ਰਿਤਪਾਲ ਸਿੰਘ ਗੋਤਲਾ ਸਾਹਿਬ ਉਹਨਾਂ ਦਾ ਪਰਿਵਾਰ ਉਹਨਾਂ ਦੇ ਅੱਜ ਇੱਥੇ ਕੰਮਕਾਰ ਜਿਹੜੇ ਹੈਗੇ ਨੇ ਆਕਸ਼ਨ ਹਾਲ ਹੈਗਾ ਉੱਥੋਂ ਪ੍ਰੋਗਰਾਮ ਤੁਹਾਡੇ ਰੂਬਰੂ ਪੇਸ਼ ਕਰ ਰਹੇ ਹਾਂ ਲਾਫੀਅਤ ਦੇ ਵਿੱਚੋਂ ਸੋ ਇਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਨਾਲੇ ਇਹਨਾਂ ਦੀ ਬਦੌਲਤ ਅੱਜ ਜਿਹੜਾ ਸਨਮਾਨ ਸਾਨੂੰ ਮਿਲਿਆ ਉਹਦਾ ਧੰਨਵਾਦ ਵੀ ਕਰਾਂਗੇ ਸੋ ਮਿਲਦੇ ਹਾਂ ਸਾਡੇ ਅੱਜ ਦੇ ਮਹਿਮਾਨ ਸਰਦਾਰ ਪ੍ਰਿਤਪਾਲ ਸਿੰਘ ਗੋਤਲਾ ਸਾਹਿਬ ਅਤੇ ਨਾਲ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਦੀਵਾਨ ਸਿੰਘ ਗੋਤਲਾ ਸਾਹਿਬ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਜੀ ਸਤਿ ਸ਼੍ਰੀ ਅਕਾਲ ਭਾਅ ਜੀ ਆਇਆਂ ਨੂੰ ਜੀ ਤੁਹਾਡਾ ਧੰਨਵਾਦ ਬਹੁਤ ਬਹੁਤ ਪਹਿਲਾਂ ਤੋਂ ਸਾਡੇ ਘਰਾਂ 'ਚ ਬੈਠੇ ਦਰਸ਼ਕਾਂ ਨੇ ਦੇਖਿਆ ਹੋਣਾ ਨਜ਼ਾਰਾ ਚੰਦ ਮਿੰਟ ਪਹਿਲਾਂ ਦਾ ਉਹ ਆਏ ਸੀਗੇ ਸਟੇਟ ਆਫ ਇੰਡੀਆਨਾ ਦੇ ਰੀਪ੍ਰਜੈਂਟਿਵ ਅਤੇ ਜੀ ਆਪਣਾ ਸਰਦਾਰ ਦੀਵਾਨ ਸਿੰਘ ਜੀ ਹੋਰ ਸਭ ਕੀ ਹਾਲ ਚਾਲ ਹੈ ਜੀ ਬਸ ਠੀਕ ਠਾਕ ਜੀ ਆਪਣੇ ਸੁਣਾਓ ਤੁਸੀਂ ਕਿੰਨੀ ਦੇਰ ਹੋ ਗਈ ਇੱਧਰ ਫਿਰ ਆਪਣੇ ਮੈਨੂੰ ਇੱਥੇ ਹੋ ਗਏ 90 'ਚ ਆਇਆ ਸੀ ਅੱਛਾ ਜੀ ਹਾਂਜੀ 1990 'ਚ ਅਤੇ ਪੰਜਾਬ ਤੋਂ ਆਪਣੇ ਹੈਗਾ ਮਤਲਬ ਹੁਸ਼ਿਆਰਪੁਰ ਡਿਸਟ੍ਰਿਕਟ ਹਾਂਜੀ ਡਿਸਟ੍ਰਿਕਟ ਹੁਸ਼ਿਆਰਪੁਰ ਮਿਆਣੀ ਪਿੰਡ ਮਿਆਣੀ ਵੱਡੀ ਵੱਡੀ ਮਿਆਣੀ ਵੱਡੀ ਮਿਆਣੀ ਵੈਸੇ ਦੇਖੀਏ ਜੀ ਅਗਰ ਅਸੀਂ ਨਿਊਯਾਰਕ ਦੀ ਵੀ ਗੱਲ ਕਰੀਏ ਤਾਂ ਬਹੁਤ ਸਾਰੇ ਜਿਹੜੇ ਹਜ਼ਾਰਾਂ ਪਰਿਵਾਰ ਮਿਆਣੀ ਦੇ ਹੈਗੇ ਨੇ ਔਰ ਸਭ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਮਿਆਣੀ ਪਰਿਵਾਰ ਜਿੰਨੇ ਵੀ ਹੈਗੇ ਨੇ ਉਹਨਾਂ 'ਚ ਇੱਕ ਏਕਾ ਹੈ ਯੂਨਿਟੀ ਹੈ ਅਤੇ ਉਸ ਤੋਂ ਪਹਿਲਾਂ ਫਿਰ ਪਾਕਿਸਤਾਨ ਸੀ ਪਾਕਿਸਤਾਨ 1947 'ਚ ਆਏ ਸੀ ਪਾਕਿਸਤਾਨ ਤੋਂ ਅੱਛਾ ਜੀ ਅਤੇ ਆ ਕੇ ਫਿਰ ਮਿਆਣੀ 'ਚ ਬੈਠੇ ਸੀ ਆ ਕੇ ਅੱਛਾ ਚਲੋ ਅਤੇ ਹੈ ਪ੍ਰਿਤਪਾਲ ਜੀ ਭਾਅ ਜੀ ਜੇ ਗੱਲ ਕਰੀਏ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਅਸੀਂ ਇਕੱਲਾ ਹੋਣੀ ਨਹੀਂ ਤੁਸੀਂ ਜਦੋਂ ਵੀ ਅਸੀਂ ਜਸ ਪੰਜਾਬੀ ਸਾਡੀ ਕੋਈ ਟੀਮ ਆਉਂਦੀ ਹੈ ਕੋਈ ਵੀ ਇੱਥੇ ਆਉਂਦਾ ਅਤੇ ਤੁਹਾਡਾ ਬਹੁਤ ਵੱਡਾ ਸਹਿਯੋਗ ਹੁੰਦਾ ਸਾਨੂੰ ਸਾਨੂੰ ਹੀ ਨਹੀਂ ਕੋਈ ਵੀ ਕਮਿਊਨਿਟੀ ਦਾ ਬੰਦਾ ਹੁੰਦਾ ਇੱਥੇ ਜਿੰਨਾ ਅਸੀਂ ਸੁਣਨ ਦੇ ਵਿੱਚ ਆਇਆ ਜਾਂ ਜਿੰਨਾ ਅਸੀਂ ਤੁਹਾਨੂੰ ਦੇਖਿਆ ਜਾਣਦੇ ਹਾਂ ਕੋਈ ਸਾਡਾ ਚਾਹੇ ਸੋਸ਼ਲ ਕੰਮ ਹੈ ਚਾਹੇ ਕੋਈ ਧਾਰਮਿਕ ਕੰਮ ਹੈ ਚਾਹੇ ਕੋਈ ਖੇਡਾਂ ਦਾ ਕੰਮ ਹੈ ਚਾਹੇ ਕੋਈ ਐਂਟਰਟੇਨਮੈਂਟ ਦੀ ਗੱਲ ਕਰੀਏ ਤੁਸੀਂ ਹਰ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹੋ ਥੈਂਕ ਯੂ ਅਤੇ ਇਹ ਸ਼ੁਰੂ ਤੋਂ ਹੀ ਸੁਭਾਅ ਦੇ ਵਿੱਚ ਸ਼ਾਮਲ ਆ ਕਿ ਬਾਅਦ ਦੇ ਵਿੱਚ ਇੱਧਰ ਆ ਕੇ ਹੋਇਆ ਇਹ ਇੱਧਰ ਆ ਕੇ ਜ਼ਿਆਦਾ ਹੋਇਆ ਭਾਅ ਜੀ ਅੱਛਾ ਜੀ ਇੱਧਰ ਆ ਕੇ ਜਾਂ ਫਿਰ ਇਉਂ ਕਹਿ ਲਓ ਵੀ ਪਰਮਾਤਮਾ ਨੇ ਬਖਸ਼ਿਸ਼ ਕੀਤੀ ਜਦੋਂ ਕੁਝ ਕਰਨ ਜੋਗੇ ਹੋਏ ਤਾਂ ਫਿਰ ਕਰਨਾ ਚਾਹੀਦਾ ਬਿਲਕੁਲ ਸਹੀ ਗੱਲ ਬਿਲਕੁਲ ਸਹੀ ਅਤੇ ਤੁਸੀਂ ਫਿਰ ਕਿਹੜੇ ਸਨ ਚਾਹੇ ਮੈਂ 1985 ਜੀ ਤੁਸੀਂ ਅੱਛਾ ਪਹਿਲਾਂ ਆਏ ਹਾਂ ਹਾਂਜੀ ਹਾਂਜੀ ਪਹਿਲਾਂ ਦੇ ਆਏ ਹਾਂ ਜੀ ਅਤੇ ਫਿਰ ਕੀ ਇੱਥੇ ਹੁਣ ਸ਼ੁਕਰ ਮੇਲੇ ਆਪਣੇ ਹੈਗੇ ਕੰਮ ਕਰਦੇ ਬਸ ਜੀ ਸ਼ੁਕਰ ਮੇਲੇ ਤਾਂ ਇੱਥੇ ਜਿੱਥੇ ਤੁਸੀਂ ਬੈਠੇ ਹੋ ਆਪਣਾ ਆਕਸ਼ਨ ਆ ਕਾਰਾਂ ਦਾ ਆਕਸ਼ਨ ਆ ਜੀ ਡੀਲਰਸ਼ਿਪ ਆ ਇੱਕ ਹੋਰ ਬ੍ਰਦਰ ਛੋਟਾ ਮੇਰੇ ਤੋਂ ਉਹ ਚਲਾਉਂਦਾ ਸਾਡਾ ਗੈਸ ਸਟੇਸ਼ਨ ਦਾ ਕਾਰੋਬਾਰ ਆ ਅੱਛਾ ਜੀ ਮੈਂ ਟੇਕ ਕੇਅਰ ਗੈਸ ਸਟੇਸ਼ਨ ਦੀ ਕਰਦਾ ਜੀ ਠੀਕ ਹੈ ਛੋਟਾ ਬ੍ਰਦਰ ਆ ਉਹ ਟੇਕ ਕੇਅਰ ਕਰਦਾ ਨਾਲ ਗੈਸ ਸਟੇਸ਼ਨਾਂ ਦੀ ਅਤੇ ਬਸ ਸਾਰਾ ਪਰਿਵਾਰ ਇੱਥੇ ਜੀ ਨਿਆਣੇ ਪਰਿਵਾਰ ਸਾਰੇ ਪੜ੍ਹਦੇ ਆ ਇੱਥੇ ਬਿਲਕੁਲ ਦੇਖ ਰਹੇ ਜੀ ਬੱਚੇ ਵੀ ਨਾਲ ਬਹੁਤ ਵਧੀਆ ਪੰਜਾਬੀ ਬੋਲਦੇ ਨੇ ਸਭ ਤੋਂ ਵੱਡੀ ਗੱਲ ਉਹਨਾਂ ਨੂੰ ਗੱਲਬਾਤ ਕਰਾਂਗੇ ਹਾਂਜੀ ਹਾਂਜੀ ਅਤੇ ਅੱਛਾ ਇੱਧਰ ਤੁਸੀਂ ਇੰਡੀਆਨਾ ਦੇ ਵਿੱਚ ਇਹ ਇੱਕ ਇਤਿਹਾਸਿਕ ਸ਼ਹਿਰ ਮੰਨਿਆ ਜਾਂਦਾ ਜੀ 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 ਕੀ ਇਹਦੀ ਹੋਰ ਖਾਸੀਅਤ ਹੈਗੀ ਇਸ ਸ਼ਹਿਰ ਦੀ ਇੱਥੇ ਜੀ ਇੱਕ ਤਾਂ ਮੇਨ ਆ ਜਿਹੜੀ ਵੱਡੀ ਯੂਨੀਵਰਸਿਟੀ ਆ ਪਡੂ ਯੂਨੀਵਰਸਿਟੀ ਅੱਛਾ ਜੀ ਇਸਟੈਬਲਿਸ਼ 1869 ਦੇ ਵਿੱਚ ਅਤੇ ਬਹੁਤ ਵੱਡੀ ਆ ਇੰਜੀਨੀਅਰਿੰਗ ਐਗਰੀਕਲਚਰ ਵੈਟਨਰੀ ਯੂਨੀਵਰਸਿਟੀ ਆ ਜੀ ਅਤੇ ਇੱਥੋਂ ਦਾ ਮੇਨ ਆ ਜਿੱਦਾਂ ਜੀ ਨੀਲ ਆਰਮਸਟਰੋਂਗ ਪਹਿਲੀ ਵਾਰੀ ਜਿਹੜਾ ਬੰਦਾ ਅਮਰੀਕਾ ਦਾ ਚੰਨ 'ਤੇ ਗਿਆ ਸੀ ਜੀ ਬਿਲਕੁਲ ਜੀ ਬਿਲਕੁਲ ਵੈਸੇ ਇੱਕ ਜੋਕ ਬਾਕੀ ਵੀ ਅੱਗੇ ਗੱਲ ਕੰਟੀਨਿਊ ਕਰਦੇ ਕਿ ਜੋਕ ਸੀ ਬਣਾਇਆ ਸੀ ਕੈਸਟ ਦੇ ਵਿੱਚ ਵੀ ਪਾਇਆ ਸੀਗਾ ਕਿ ਜਦੋਂ ਨੀਲ ਆਲਮਸਟ੍ਰੋਂਗ ਪਹਿਲੀ ਵਾਰ ਗਏ ਚੰਦ ਤੇ ਜੀ ਚੰਦ ਤੋਂ ਉੱਤਰ ਕੇ ਬਾਹਰ ਥੱਲੇ ਉਹ ਕਹਿੰਦੇ ਚਲੋ ਦੇਖ ਲਈਏ ਇਸ ਵੇਲੇ ਮਾਹੌਲ ਕੀ ਆ ਜੀ ਜੀ ਉਹ ਕਹਿੰਦੇ ਥੋੜੀ ਦੂਰ ਗਏ ਸੀ ਤੇ ਕਹਿੰਦੇ ਪੰਜਾਬੀ ਸ਼ੇਰੇ ਪੰਜਾਬ ਢਾਬਾ ਖੋਲੀ ਬੈਠਾ ਉੱਤੇ ਤੇ ਉਹ ਕਹਿੰਦੇ ਵੀ ਤੂੰ ਕਿੱਧਰ ਉਹ ਕਹਿੰਦੇ ਜੀ ਪਤਾ ਨਹੀਂ ਮੈਂ ਤਾਂ ਏਜੰਟ ਨੂੰ ਫਗਵਾੜੇ ਦੇ ਨੂੰ ਇੱਕ ਨੂੰ 25 ਲੱਖ ਦਿੱਤਾ ਸੀ ਵੀ ਅਮਰੀਕਾ ਪਹੁੰਚਾ ਦੀ ਉਹ ਪਤੰਦਰ ਪਾਣੀ ਕਿੱਥੇ ਲਾ ਗਿਆ ਸੋ ਇਹ ਚੀਜ਼ ਹੈਗੀ ਪਹਿਲੀ ਇਹ ਗਏ ਨੇ ਬਹੁਤ ਵੱਡੀ ਪ੍ਰਾਪਤੀ ਆ ਇਸ ਸ਼ਹਿਰ ਦੀ ਗੱਲ ਕਰੀਏ ਸ਼ਹਿਰ ਵਾਸਤੇ ਮਾਣ ਵਾਲੀ ਗੱਲ ਹੈ ਸਾਡੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਇਤਿਹਾਸਿਕ ਕਿਤੇ ਵੀ ਜਨਮ ਜਿਨ੍ਹਾਂ ਦਾ ਹੋਇਆ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਬੜੇ ਮਾਣ ਵਾਲੀ ਗੱਲ ਹੁੰਦੀ ਹੈ ਜੀ ਜੀ ਅਤੇ ਇੱਧਰ ਫਿਰ ਕੰਮ ਕਾਰਾਂ ਦੇ ਵਿੱਚੋਂ ਕੋਈ ਐਸੀ ਗੱਲ ਕਰੀਏ ਮਨੋਰੰਜਨ ਦੀ ਅਤੇ ਮਨੋਰੰਜਨ ਵਾਲੇ ਪਾਸੇ ਵੀ ਕਿੱਦਾਂ ਟਾਈਮ ਮਨੋਰੰਜਨ ਨਿਆਣੇ ਪਰਿਵਾਰ ਜਿੱਦਾਂ ਸਾਡੇ ਖੇਡਾਂ 'ਚ ਜੀ ਬਾਸਕਟਬਾਲ ਟੈਨਿਸ 'ਚ ਆ ਬੱਚੇ ਸਾਰੇ
ਸਾਰੇ ਸਪੋਰਟਸ ਵਿੱਚ ਇੱਕ ਤਾਂ ਇੰਡੀਆਨਾ ਦਾ ਤੁਹਾਨੂੰ ਪਤਾ ਮੇਨ ਜੀ ਇੱਥੇ ਦਾ ਬਾਸਕਟਬਾਲ ਬੋਰਨ ਹੀਅਰ ਇੰਡੀਆਨਾ ਬਾਸਕਟਬਾਲ ਬੋਰਨ ਇੱਥੇ ਅਮੈਰੀਕਾ ਜਿਹੜਾ ਵੀ ਆ ਇੰਡੀਆਨਾ ਦੇ ਵਿੱਚ ਹੋਇਆ ਅਤੇ ਇੱਥੇ ਦੇ ਫਿਰ ਬਾਸਕਟਬਾਲ ਦੇ ਕਾਫੀ ਫਾਲੋਅਰ ਆ ਫੁੱਟਬਾਲ ਦੀ ਜਿੱਦਾਂ ਪਡੂ ਦੀ ਟੀਮ ਹੈ ਜੀ ਪਡੂ ਯੂਨੀਵਰਸਿਟੀ ਦੀ ਟੀਮ ਟਾਪ 15 ਐਂਡ ਪੂਰੇ ਨੇਸ਼ਨ ਦੇ ਵਿੱਚ ਪੂਰੇ ਨੇਸ਼ਨ 'ਚ ਆ ਇੱਥੇ ਦੀ ਫੁੱਟਬਾਲ ਟੀਮ ਵੀ ਬਹੁਤ ਵਧੀਆ ਬਿਗ ਟੈਨ ਸਕੂਲ ਜਿਹਨੂੰ ਕਹਿੰਦੇ ਆ ਜੀ ਅਤੇ ਬਸ ਕਾਫੀ ਸਪੋਰਟਸ ਨੂੰ ਮਨੋਰੰਜਨ ਰੱਖੀਦਾ ਜੀ ਬਾਪੂ ਜੀ ਤੁਸੀਂ ਦੱਸੋ ਇੱਧਰਲੇ ਮੁਲਕਾਂ ਦੀ ਜ਼ਿੰਦਗੀ ਬਾਰੇ ਜ਼ਰੂਰ ਚਾਨਣਾ ਪਾਓ ਕਿਉਂਕਿ ਅਸੀਂ ਜਿਹੜੇ ਵੀ ਸ਼ਹਿਰ ਦੇ ਵਿੱਚ ਜਾਂਦੇ ਹਾਂ ਅਤੇ ਜਦੋਂ ਅਸੀਂ ਉਸ ਤੋਂ ਬਾਅਦ ਦੂਜੇ ਸ਼ਹਿਰ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਜਿਹੜੇ ਪੰਜਾਬੀ ਨੇ ਉਹ ਇਕੱਲੀ ਇਕੱਲੀ ਚੀਜ਼ ਦੱਸਦੇ ਨੇ ਵੀ ਉੱਥੇ ਤੁਸੀਂ ਫਲਾਣੇ ਸ਼ਹਿਰ ਚਾਹ ਦੱਸਿਆ ਸੀ ਅਤੇ ਘਰਾਂ ਵਿੱਚ ਬੈਠੇ ਦਰਸ਼ਕਾਂ ਨੂੰ ਇਸ ਗੱਲ ਦੀ ਬੜੀ ਤਾਂਘ ਹੁੰਦੀ ਹੈ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਮਿਲੇ ਸਾਰੇ ਮਹਿਮਾਨਾਂ ਬਾਰੇ ਅਤੇ ਪੰਜਾਬੀਆਂ ਦੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਤੁਸੀਂ ਇਸ ਸਟੇਟ ਦੇ ਵਿੱਚ ਕਿਸ ਤਰ੍ਹਾਂ ਦੀ ਸਮਝਦੇ ਬਹੁਤ ਵਧੀਆ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਅਤੇ ਇੱਕ ਚੀਜ਼ ਮੇਰੇ ਖਿਆਲ ਮੈਂ ਜਿਹੜੀ ਨੋਟ ਕੀਤੀ ਹੈ ਤੁਸੀਂ ਇੱਥੇ ਪੁਰਾਣੇ ਹੈਗੇ ਹੋ ਇੰਡੀਆਨਾ 'ਚ ਆਏ ਸੀ ਸ਼ੁਰੂ ਤੋਂ ਇੱਥੇ ਆਏ ਹਾਂ ਅਤੇ ਜਿਹੜੀ ਇੰਡੀਆਨਾ ਦੀ ਗੱਲ ਕਰੀਏ ਜਾਂ ਨੇੜੇ ਤੇੜੇ ਹੋਰ ਸਟੇਟਸ ਦੀ ਗੱਲ ਕਰੀਏ ਸਾਨੂੰ ਆਉਣ ਜਾਣ ਦਾ ਮੌਕਾ ਮਿਲਦਾ ਰਹਿੰਦਾ ਅਤੇ ਬਾਕੀ ਦੁਨੀਆ ਦੇ ਵਿੱਚ ਵੀ ਲਗਭਗ ਜਾਣ ਦਾ ਮੌਕਾ ਮਿਲਿਆ 20-22 ਕੰਟਰੀਜ਼ ਦੇ ਵਿੱਚ ਇੱਥੇ ਜਿਹੜੀ ਚੀਜ਼ ਵਧੀਆ ਮੈਨੂੰ ਲੱਗੀ ਜੀ ਇੱਥੇ ਤਕਰੀਬਨ ਬਾਹਲੇ ਸ਼ਹਿਰਾਂ ਦੇ ਵਿੱਚ ਗੁਰੂ ਘਰ ਇੱਕ ਹੈ ਹਾਂਜੀ ਜਿਹੜੀ ਵਧੀਆ ਚੀਜ਼ ਲੱਗੀ ਅਤੇ ਉਹਦਾ ਕਰਕੇ ਗਰੁੱਪਬਾਜੀ ਬਹੁਤ ਘੱਟ ਹੈ ਇਹਦਾ ਕੀ ਕਾਰਨ ਸਮਝਦੇ ਹੋ ਇੱਧਰ ਪਿਆਰ ਮੁਹੱਬਤ ਬਾਕੀ ਸਟੇਟਸ ਨਾਲੋਂ ਬਾਕੀ ਜਗ੍ਹਾ ਨਾਲੋਂ ਇਹ ਨਹੀਂ ਕਿ ਹੋਰ ਜਗ੍ਹਾ ਹੈ ਨਹੀਂਗਾ ਇਹਨਾਂ ਸਟੇਟਸ ਦੇ ਵਿੱਚ ਜ਼ਿਆਦਾ ਇਹ ਸ਼ਹਿਰ 'ਚ ਤਾਂ ਸਾਡੇ ਸਿੱਖ ਫੈਮਲੀਆਂ ਥੋੜ੍ਹੀਆਂ ਨੇ ਅੱਛਾ ਜੀ ਅਤੇ ਇੱਥੇ ਗੁਰਦੁਆਰਾ ਸੀ ਕਰਾਊਨ ਪੁਆਇੰਟ ਬਣਾਇਆ ਅੱਛਾ ਜੀ ਉੱਥੇ ਜਾਈਦਾ ਸੰਡੇ ਕਿੰਨੀਆਂ ਕੁ ਫੈਮਲੀਜ਼ ਹੈਗੀਆਂ ਪੰਜਾਬੀ ਆਪਣੀਆਂ ਜੇ ਗੱਲ ਕਰੀਏ ਇੱਥੇ ਹਾਂਜੀ ਇੱਥੇ ਥੋੜ੍ਹੀਆਂ ਨੇ ਬਜ਼ੁਰਗ ਹੋ ਗਏ ਜਵਾਨੀ ਵੇਲੇ ਦੀ ਗੱਲ ਕਰੀਏ ਖਾਸ ਸ਼ੌਕ ਤੁਹਾਡੇ ਦਿਲ ਦੇ ਨੇੜੇ ਰਿਹਾ ਹੋਵੇ ਸ਼ੌਕ ਮੈਂ ਬਸ ਦਿੱਲੀ ਆ ਗਿਆ ਸੀ ਦਿੱਲੀ ਅੱਛਾ ਉਸ ਤੋਂ ਬਾਅਦ ਤੁਸੀਂ ਮਿਆਣੀ ਤੋਂ ਦਿੱਲੀ ਚਲੇ ਗਏ ਦਿੱਲੀ ਆ ਕੇ ਉੱਥੇ ਮੇਰਾ ਟੈਕਸੀਆਂ ਦਾ ਬਿਜ਼ਨਸ ਸੀ ਅੱਛਾ ਜੀ ਹਾਂਜੀ ਅਤੇ ਉਹਦੇ ਬਾਅਦ ਫਿਰ ਵੱਡਾ ਲੜਕਾ ਆਇਆ ਫਿਰ ਮੈਂ ਉਹਦੇ ਬਾਅਦ ਸਾਨੂੰ ਮੰਗਾਇਆ ਮਾਂ ਪਿਓ ਨੂੰ ਜੀ ਫਿਰ ਉਹਦੇ ਬਾਅਦ ਬੱਚਿਆਂ ਨੂੰ ਮੈਂ ਮੰਗਾਇਆ ਫਿਰ ਬਾਅਦ 'ਚ ਅੱਛਾ ਜੀ ਸਾਰਿਆਂ ਨੂੰ ਅਤੇ ਹੁਣ ਫਿਰ ਪੰਜਾਬ ਵੈਸੇ ਲੱਗਦਾ ਰਹਿੰਦਾ ਕਿਹੜਾ ਹਾਂਜੀ ਜਾਈਦਾ 2 ਸਾਲ ਬਾਅਦ ਕਦੀ ਅੱਛਾ ਠੀਕ ਹੈ ਜੀ ਅਤੇ ਹੁਣ ਪੰਜਾਬ ਜਿਹੜਾ ਤੁਸੀਂ ਜਦੋਂ ਆਏ ਸੀ 90 ਦੇ ਵਿੱਚ ਇੱਧਰਲੇ ਮੁਲਕਾਂ ਦੇ ਵਿੱਚ ਅਤੇ ਹੁਣ ਤੁਸੀਂ ਜਦੋਂ ਜਾਂਦੇ ਹੋ ਲਗਭਗ 27 ਸਾਲ ਹੋ ਗਏ ਹਾਂਜੀ ਕੀ ਫਰਕ ਲੱਗਦਾ ਪਹਿਲੇ ਪੰਜਾਬ ਅਤੇ ਹੁਣ ਦੇ ਪੰਜਾਬ 'ਚ ਚੰਗਾ ਲੱਗਦਾ ਜਾਂ ਪਹਿਲਾਂ ਨਾਲੋਂ ਮਾੜਾ ਲੱਗਦਾ ਉਹ ਹੁਣ ਪਹਿਲਾਂ ਜਿਹੜਾ ਪੰਜਾਬ ਸੀ ਉਹਦੇ ਵਰਗਾ ਨਹੀਂ ਰਹਿ ਗਿਆ ਹੁਣ ਕੀ ਕਮੀ ਲੱਗਦੀ ਜੀ ਹੁਣ ਪੰਜਾਬ 'ਚ ਹਾਲਾਂਕਿ ਹੁਣ ਤਾਂ ਸੜਕਾਂ ਬਣੀਆਂ ਬਣ ਗਈਆਂ ਮੌਲ ਬੜੇ ਵੱਡੇ ਵੱਡੇ ਆ ਗਏ ਜੀ ਉਹ ਗੱਲਾਂ ਹੀ ਬਣੀਆਂ ਨੇ ਸੜਕਾਂ ਦੇਖੀਆਂ ਜਿੱਥੇ ਜਿੱਥੇ ਬਣੀਆਂ ਉਹੀ ਬਣੀਆਂ ਨੇ ਬਾਕੀ ਪਿੰਡਾਂ 'ਚ ਤਾਂ ਮਾੜੇ ਹਾਲ ਨੇ ਲੋਕਾਂ ਦੇ ਜੀ ਬਿਲਕੁਲ ਇੱਕ ਤੁਹਾਡੇ ਏਰੀਏ ਦੇ ਕਾਫੀ ਲੋਕ ਬਾਹਰਲੇ ਮੁਲਕਾਂ 'ਚ ਆਏ ਨੇ ਉਹਦਾ ਕੋਈ ਖਾਸ ਕਾਰਨ ਸਮਝਦੇ ਹੋ ਬਸ ਖਾਸ ਇਹ ਹੀ ਹੈ ਵੀ ਜਿਹੜਾ ਉਹਦੇ ਬਿਜ਼ਨਸ 'ਚ ਲੋਕਾਂ ਦੇ ਥੋੜ੍ਹੇ ਸੀ ਬਿਜ਼ਨਸ ਆਪਣਾ ਖੇਤੀਬਾੜੀ ਥੋੜ੍ਹੀ ਸੀ ਜੀ ਅਤੇ ਆਪਣੇ ਲੋਕ ਨਹੀਂ ਸੀ ਫੈਮਲੀਆਂ ਵੱਡੀਆਂ 'ਚ ਗੁਜ਼ਾਰਾ ਨਹੀਂ ਸੀ ਹੁੰਦਾ ਲੋਕ ਫਿਰ ਬਾਹਰ ਨੂੰ ਆ ਗਏ ਆਪਣੇ ਬਾਹਰ ਆ ਕੇ ਆਪਣੇ ਸੈੱਟ ਹੋਏ ਅਤੇ ਆ ਕੇ ਵਿਚਾਰੇ ਉੱਧਰ ਸਾਡੇ ਇੱਕ ਮਿੱਤਰ ਨਿਊਯਾਰਕ ਨੇ ਮਿਆਣੀ ਤੋਂ ਹੀ ਨੇ ਉਹ ਕਹਿੰਦੇ ਜੀ ਸਾਡੇ ਇਲਾਕੇ ਦੇ ਵਿੱਚ ਤਾਂ ਬੱਚਾ ਜਦੋਂ ਪੈਦਾ ਹੁੰਦਾ ਤਾਂ ਪਾਸਪੋਰਟ ਉਹਦਾ ਪਹਿਲਾਂ ਨਾਲ ਨਾਲ ਅਪਲਾਈ ਕਰ ਦਿੰਦੇ ਸੋ ਬਹੁਤ ਜ਼ਿਆਦਾ ਇੱਧਰ ਹੈਗੇ ਨੇ ਪੰਜਾਬੀ ਅਤੇ ਗੱਲਾਂ ਬਾਤਾਂ ਹੋਣਗੀਆਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਿਤਪਾਲ ਸਿੰਘ ਜੀ ਜੇ ਮੇਰੇ ਨਾਲ ਜੁੜਨਗੇ ਅਗਲੇ ਸੈਗਮੈਂਟ ਦੇ ਵਿੱਚ ਵੀ ਅਤੇ ਇੱਥੋਂ ਲਾਫੀਅਤ ਤਾਂ ਨਾਂ ਬੜੇ ਕਸੂਤੇ ਰੱਖੇ ਗੋਰਿਆਂ ਨੇ ਲਾਫੀਅਤ ਦੇ ਵਿੱਚੋਂ ਅੱਜ ਦਾ ਪ੍ਰੋਗਰਾਮ ਤੁਹਾਡੇ ਰੂਬਰੂ ਕਰ ਰਿਹਾ ਇਸੇ ਤਰ੍ਹਾਂ ਅਲੱਗ ਅਲੱਗ ਜਗ੍ਹਾ ਤੋਂ ਅਲੱਗ ਅਲੱਗ ਸਾਡੇ ਮਹਿਮਾਨ ਜਿਹੜੇ ਨੇ ਅਲੱਗ ਅਲੱਗ ਸਾਡੇ ਪੰਜਾਬੀ ਜਿਹੜੇ ਨੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕੁਛ ਕੀਤਾ ਪੰਜਾਬੀ ਕਮਿਊਨਿਟੀ ਵਾਸਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਈ ਦੀ ਆ ਉਹਨਾਂ ਦੇ ਰੂਬਰੂ ਤੁਹਾਨੂੰ ਕਰੀਦਾ ਅਤੇ ਅੱਜ ਵੀ ਲਾਫੀਅਤ ਦੇ ਵਿੱਚੋਂ ਸਰਦਾਰ ਪ੍ਰਿਤਪਾਲ ਸਿੰਘ ਕੋਤਲਾ ਅਤੇ ਉਹਨਾਂ ਦੇ ਪਰਿਵਾਰ ਜਿਹੜੇ ਹੈਗੇ ਨੇ ਹੋਰ ਦੋਸਤ ਮਿੱਤਰ ਹੈਗੇ ਨੇ ਇਹਨਾਂ ਦੇ ਇੰਪਲਾਈ ਵੀ ਹੈਗੇ ਨੇ ਸਾਰੇ ਇੱਥੇ ਬੈਠੇ ਨੇ ਉੱਥੋਂ ਪ੍ਰੋਗਰਾਮ ਪੇਸ਼ ਕਰ ਰਹੇ ਹਾਂ ਫਿਲਹਾਲ ਬ੍ਰੇਕ ਲੈਂਦੇ ਹਾਂ ਦੇਖਦੇ ਰਹੇ ਜਸ ਪੰਜਾਬੀ